ਬਲੈਂਡਰ ਟਿਊਟੋਰੀਅਲ ਦੀ ਇਸ ਲੜੀ ਵਿੱਚ ਤੁਹਾਡਾ ਸਵਾਗਤ ਹੈ। ਇਹ ਟਿਊਟੋਰੀਅਲ ਬਲੈਂਡਰ 259 ਨੂੰ ਵਰਤ ਕੇ ਆਪਣੇ ਵਿੰਡੋ ਆਪਰੇਟਿੰਗ ਸਿਸਟਮ ਤੇ ਇੰਸਟਾਲ ਅਤੇ ਰਨ ਕਰਨ ਬਾਰੇ ਹੈ। ਇਸ ਟਿਊਟੋਰੀਅਲ ਲਈ ਮੈਂ ਵਿੰਡੋ ਐਕਸਪੀ ਆਪਰੇਟਿੰਗ ਸਿਸਟਮ ਦਾ ਇਸਤੇਮਾਲ ਕਰ ਰਿਹਾ ਹਾਂ। ਇਸ ਸਕਰਿਪਟ ਦਾ ਅਨੁਵਾਦ ਜਸ਼ਨ ਸੰਧੂ ਨੇ ਕੀਤਾ ਹੈ ਅਤੇ ਆਵਾਜ਼ ਹਰਮੀਤ ਸੰਧੂ ਦੀ ਹੈ। ਇੰਟਰਨੈਟ ਬਰਾਊਜ਼ਰ ਖੋਲੋ। ਮੈਂ ਫਾਇਰਫੌਕਸ 309 ਦਾ ਇਸਤੇਮਾਲ ਕਰ ਰਿਹਾ ਹਾਂ। ਐਡਰੈਸ ਬਾਰ ਵਿੱਚ ਟਾਈਪ ਕਰੋ www.blender.org ਅਤੇ enter ਬਟਨ ਦਬਾਓ। ਇਹ ਤੁਹਾਨੂੰ ਬਲੈਂਡਰ ਦੀ ਆਫੀਸ਼ੀਅਲ ਵੈਬਸਾਈਟ ਤੇ ਲੈ ਜਾਵੇਗਾ। ਬਲੈਂਡਰ ਇੱਕ ਮੁਫਤ ਅਤੇ ਓਪਨ ਸੌਫਟਵੇਅਰ ਹੈ। ਬਲੈਂਡਰ ਦੀ ਵੈਬਸਾਈਟ ਤੇ ਸੋਰਸ ਜਾਂ ਇੰਸਟਾਲਰ ਕੋਡ ਡਾਊਨਲੋਡ ਲਈ ਉਪਲੱਬਧ ਹੈ। ਪੇਜ ਦੇ ਹੈਡਰ ਦੇ ਹੇਠਾਂ ਸੱਜੇ ਪਾਸੇ ਬਲੈਂਡਰ ਦਾ ਡਾਊਨਲੋਡ ਲਿੰਕ ਹੈ। ਇਸ ਲਿੰਕ ਤੇ ਕਲਿਕ ਕਰਕੇ ਅਸੀਂ ਇਸ ਨੂੰ ਡਾਊਨਲੋਡ ਪੇਜ ਤੇ ਲੈ ਆਵਾਂਗੇ। ਤੁਸੀਂ ਵੇਖੋਗੇ ਕਿ ਇਹ ਬਲੈਂਡਰ ਦਾ ਨਵਾਂ ਸਥਾਈ ਵਰਜਨ ਹੈ। ਤੁਹਾਡੇ ਕੋਲ ਦੋ ਵਿਕਲਪ ਹਨ, 32 ਬਿਟ ਜਾਂ 64 ਬਿਟ ਇੰਸਟਾਲਰ। ਤੁਸੀਂ ਇਹਨਾਂ ਵਿੱਚੋਂ ਕਿਸੇ ਇੱਕ ਨੂੰ ਡਾਊਨਲੋਡ ਕਰ ਸਕਦੇ ਹੋ ਜੋ ਤੁਹਾਡੀ ਮਸ਼ੀਨ ਤੇ ਲਾਗੂ ਹੋਵੇ। 32 ਜਾਂ 64 ਬਿਟ ਸਿਸਟਮ ਬਾਰੇ ਸਮਝਣ ਲਈ ਸਾਡਾ ਟਿਊਟੋਰੀਅਲ ਬਲੈਂਡਰ ਹਾਰਡਵੇਅਰ ਰਿਕੁਆਇਰਮੈਂਟਸ ਵੇਖੋ। ਇਹ ਵੈਬਸਾਈਟ ਬਲੈਂਡਰ ਪ੍ਰੋਗਰਾਮ ਫਾਈਲਸ ਲਈ ਜ਼ਿਪਡ ਆਰਚੀਵ ਵੀ ਦਿੰਦੀ ਹੈ। ਇਸ ਆਰਚੀਵ ਵਿੱਚ ਬਲੈਂਡਰ ਤੇ ਰਨ ਕਰਨ ਵਾਲੀਆਂ ਸਾਰੀਆਂ ਫਾਇਲਾਂ ਮੌਜੂਦ ਹਨ। ਤੁਹਾਨੂੰ ਜ਼ਰੂਰਤ ਹੈ ਇਸ ਨੂੰ ਅਨਜ਼ਿਪ ਕਰਕੇ ਫਾਇਲਸ ਨੂੰ ਐਕਸਟ੍ਰੈਕਟ ਕਰਨ ਦੀ ਅਤੇ ਆਪਣੇ ਮਨਚਾਹੇ ਫੋਲਡਰ ਦਾ ਇਸਤੇਮਾਲ ਕਰਕੇ ਇਸ ਨੂੰ ਰਨ ਕਰਨ ਦੀ। ਮੈਂ ਤੁਹਾਨੂੰ ਵਿਖਾਉਂਦਾ। ਆਰਚੀਵ ਤੇ ਇੰਸਟਾਲਰ ਵਿੱਚ ਮੁੱਖ ਅੰਤਰ ਇਹ ਹੈ। ਇੰਸਟਾਲਰ ਬਲੈਂਡਰ ਦੀ ਐਪਲੀਕੇਸ਼ਨ ਫਾਇਲਸ ਨੂੰ C ਡਰਾਈਵ ਦੀ ਪ੍ਰੋਗਰਾਮ ਫਾਈਲਸ ਵਿੱਚ ਰੱਖੇਗਾ ਅਤੇ ਉਸ ਦਾ ਆਈਕਨ ਸਟਾਰਟ ਮੈਨੂ ਤੇ ਵਿਖੇਗਾ। ਬਾਈ ਡਿਫਾਲਟ ਡੈਸਕਟਾਪ ਤੇ ਆਈਕਨ ਆਏਗਾ ਅਤੇ ਬਲੈਂਡ ਫਾਇਲ ਖੁੱਲ ਜਾਵੇਗੀ। ਜਦਕਿ ਜ਼ਿਪ ਆਰਚੀਵ ਫਾਇਲ ਦੀ ਐਪਲੀਕੇਸ਼ਨ ਫਾਇਲ ਅਤੇ ਐਕਜ਼ੀਕਿਊਟੇਬਲ ਫਾਇਲ ਇੱਕ ਫੋਲਡਰ ਵਿੱਚ ਹੋਣਗੀਆਂ ਜੋ ਕਿ ਕੰਪਿਊਟਰ ਦੀ ਕਿਸੇ ਡਰਾਈਵ ਵਿੱਚ ਵੀ ਕਾਪੀ ਹੋ ਜਾਵੇਗੀ। ਹੁਣ ਜੇ ਮੈਂ ਆਪਣੀ ਮਸ਼ੀਨ ਤੇ ਆਰਚੀਵ ਦਾ ਇਸਤੇਮਾਲ ਕਰਨਾ ਚਾਹੁੰਦਾ ਹਾਂ ਤਾਂ ਸਾਨੂੰ ਜ਼ਰੂਰਤ ਹੈ 32 ਬਿਟ ਆਰਚੀਵ ਦੀ। 32 ਬਿਟ ਆਰਚੀਵ ਲਈ ਡਾਊਨਲੋਡ ਲਿੰਕ ਤੇ ਖੱਬਾ ਕਲਿਕ ਕਰੋ ਤੇ ਡਾਊਨਲੋਡ ਸ਼ੁਰੂ ਕਰੋ। ਜਿਵੇਂ ਕਿ ਮੈਂ ਪਹਿਲਾਂ ਦੱਸਿਆ ਸੀ, ਮੈਂ ਫਾਇਰਫੌਕਸ 309 ਦਾ ਇਸਤੇਮਾਲ ਕਰ ਰਿਹਾ ਹਾਂ। ਇਸ ਵਿੱਚ ਡਾਊਨਲੋਡ ਦੇ ਤਰੀਕੇ ਹੋਰ ਇੰਟਰਨੈਟ ਬਰਾਊਜ਼ਰ ਦੇ ਵਾਂਗ ਹੀ ਹਨ। ਤੁਸੀਂ ਡਾਊਨਲੋਡ ਦੀ ਪ੍ਰਕਿਰਿਆ ਵੇਖ ਸਕਦੇ ਹੋ। ਹਰੀ ਵਰਟੀਕਲ ਸਟ੍ਰਿਪ ਵਾਲਾ ਹੌਰੀਜ਼ੌਂਟਲ ਡਾਊਨਲੋਡ ਬਾਰ ਦੱਸੇਗਾ ਕਿ ਕਿੰਨੀ ਡਾਊਨਲੋਡ ਹੋ ਗਈ ਹੈ। ਡਾਊਨਲੋਡ ਸਪੀਡ ਤੁਹਾਡੇ ਇੰਟਰਨੈਟ ਕਨੈਕਸ਼ਨ ਤੇ ਨਿਰਭਰ ਹੈ। ਕਿਰਪਾ ਕਰਕੇ ਉਦੋਂ ਤੱਕ ਇੰਤਜ਼ਾਰ ਕਰੋ ਜਦੋਂ ਤੱਕ ਇਹ ਪੂਰਾ ਨਹੀਂ ਹੋ ਜਾਂਦਾ। ਆਰਚੀਵ ਨੂੰ ਐਕਸਟ੍ਰੈਕਟ ਕਰਨ ਲਈ ਡਾਊਨਲੋਡ ਤੇ ਰਾਈਟ ਕਲਿਕ ਕਰੋ। ਓਪਨ ਕੰਟੇਨਿੰਗ ਫੋਲਡਰ ਉੱਤੇ ਖੱਬਾ ਕਲਿਕ ਕਰੋ। ਜ਼ਿਪ ਉੱਤੇ ਖੱਬਾ ਡਬਲ ਕਲਿਕ ਕਰੋ। ਇਹ WinZip ਦੇ ਵਾਂਗ ਆਰਚੀਵ ਖੋਲੇਗਾ ਜੋ ਕਿ ਬਾਈ ਡਿਫਾਲਟ ਕਿਸੇ ਵੀ ਵਿੰਡੋ ਮਸ਼ੀਨ ਤੇ ਇੰਸਟਾਲਡ ਹੋਵੇਗਾ। ਐਕਸਟ੍ਰੈਕਟ ਤੇ ਖੱਬਾ ਕਲਿਕ ਕਰੋ ਅਤੇ ਲਿਸਟ ਵਿੱਚੋਂ ਡੈਸਟੀਨੇਸ਼ਨ ਫੋਲਡਰ ਚੁਣੋ। ਮੈਂ ਮਾਈ ਡਾਕੂਮੈਂਟ ਵਿੱਚ ਐਕਸਟ੍ਰੈਕਟ ਕਰ ਰਿਹਾ ਹਾਂ। ਐਕਸਟ੍ਰੈਕਟ ਤੇ ਲੈਫਟ ਕਲਿਕ ਕਰੋ। ਹਰੀ ਸਟ੍ਰਿਪ ਵਾਲਾ ਪ੍ਰੋਗਰੇਸ ਬਾਰ ਦੱਸੇਗਾ ਕਿ ਕਿੰਨੀ ਐਕਸਟ੍ਰੈਕਸ਼ਨ ਹੋ ਚੁੱਕੀ ਹੈ। ਹੁਣ ਤੁਸੀਂ ਆਪਣੀ ਸਕਰੀਨ ਤੇ ਐਕਸਟ੍ਰੈਕਟਿਡ ਫੋਲਡਰ ਵੇਖ ਸਕਦੇ ਹੋ। ਦੋ ਵਾਰ ਖੱਬਾ ਕਲਿਕ ਕਰਕੇ ਫੋਲਡਰ ਖੋਲੋ
ਬਲੈਂਡਰ ਐਗਜ਼ੀਕਿਊਟੇਬਲ ਤੇ ਦੋ ਵਾਰ ਖੱਬਾ ਕਲਿਕ ਕਰੋ। ਵਿੰਡੋ ਉੱਤੇ ਸਿਕਿਉਰਿਟੀ ਵਾਰਨਿੰਗ ਆਵੇਗੀ। ਪਬਲਿਸ਼ਰ ਕੋਲਡ ਨੋਟ ਬੇ ਵੈਰੀਫਾਈਡ। ਇਸ ਵਿੱਚ ਡਰਨ ਵਾਲੀ ਕੋਈ ਗੱਲ ਨਹੀਂ। ਬਸ ਰਨ ਤੇ ਕਲਿਕ ਕਰੋ। ਤੁਸੀਂ ਠੀਕ ਜਾ ਰਹੇ ਹੋ। ਜੇ ਹੁਣ ਤੁਸੀਂ ਇੰਸਟਾਲਰ ਨੂੰ ਇਸਤੇਮਾਲ ਕਰਨਾ ਚਾਹੁੰਦੇ ਹੋ ਤਾਂ ਵਾਪਸ ਬਲੈਂਡਰ ਦੀ ਵੈਬਸਾਈਟ ਤੇ ਜਾਓ। ਪੇਜ ਦੇ ਉੱਤੇ ਡਾਊਨਲੋਡ ਤੇ ਕਲਿਕ ਕਰੋ। ਇਹ ਤੁਹਾਨੂੰ ਵਾਪਸ ਡਾਊਨਲੋਡ ਪੇਜ ਤੇ ਲੈ ਜਾਵੇਗਾ। ਮੇਰੀ ਮਸ਼ੀਨ ਲਈ ਮੈਨੂੰ 32 ਬਿਟ ਇੰਸਟਾਲਰ ਦੀ ਜ਼ਰੂਰਤ ਹੈ ਤਾਂ ਮੈਂ 32 ਬਿਟ ਇੰਸਟਾਲਰ ਲਈ ਡਾਊਨਲੋਡ ਲਿੰਕ ਤੇ ਖੱਬਾ ਕਲਿਕ ਕਰਾਂਗਾ ਤੇ ਡਾਊਨਲੋਡ ਸ਼ੁਰੂ ਹੋ ਜਾਵੇਗੀ। ਆਸਾਨੀ ਲਈ ਮੈਂ ਪਹਿਲਾਂ ਹੀ ਬਲੈਂਡਰ ਵੈਬਸਾਈਟ ਤੋਂ ਇੰਸਟਾਲਰ ਮਸ਼ੀਨ ਵਿੱਚ ਡਾਊਨਲੋਡ ਕਰ ਲਿਆ ਹੈ। ਮੈਂ ਤੁਹਾਨੂੰ ਹੁਣ ਇੰਸਟਾਲੇਸ਼ਨ ਸਟੈਪਸ ਤੇ ਲੈ ਚੱਲਦਾ ਹਾਂ। ਇੰਸਟਾਲਰ ਤੇ ਦੋ ਵਾਰ ਕਲਿਕ ਕਰੋ। ਵਿੰਡੋ ਉੱਤੇ ਸਿਕਿਉਰਿਟੀ ਵਾਰਨਿੰਗ ਆਵੇਗੀ। ਪਬਲਿਸ਼ਰ ਕੋਲਡ ਨੋਟ ਬੇ ਵੈਰੀਫਾਈਡ। ਇਸ ਵਿੱਚ ਡਰਨ ਵਾਲੀ ਕੋਈ ਗੱਲ ਨਹੀਂ। ਬਸ ਰਨ ਤੇ ਕਲਿਕ ਕਰੋ। ਬਲੈਂਡਰ ਸੈਟਅਪ ਵਿਜ਼ਾਰਡ ਇਸ ਵਾਂਗ ਹੀ ਲੱਗਦਾ ਹੈ। ਨੈਕਸਟ ਉੱਤੇ ਕਲਿਕ ਕਰੋ ਜੋ ਤੁਹਾਨੂੰ ਇੰਸਟਾਲੇਸ਼ਨ ਦੀ ਅਗਲੀ ਪ੍ਰਕਿਰਿਆ ਤੇ ਲੈ ਜਾਵੇਗਾ। ਜ਼ਿਆਦਾਤਰ ਸੌਫਟਵੇਅਰ ਨਾਲ ਇੰਸਟਾਲਰ ਲਾਇਸੈਂਸ ਐਗਰੀਮੈਂਟ ਵਿਖਾਉਂਦਾ ਹੈ। ਪੇਜ ਥੱਲੇ ਕਰਕੇ ਬਾਕੀ ਦੇ ਐਗਰੀਮੈਂਟ ਤੇ ਨਜ਼ਰ ਪਾਓ। ਮੈਂ ਤੁਹਾਨੂੰ ਸਲਾਹ ਦਿੰਦਾ ਹਾਂ ਕਿ ਇਸ ਨੂੰ ਚੰਗੀ ਤਰ੍ਹਾਂ ਵੇਖ ਲਵੋ। ਬਲੈਂਡਰ ਖੁੱਲ੍ਹਾ ਅਤੇ ਮੁਫਤ ਸਰੋਤ ਨਹੀਂ ਹੈ। ਤੁਹਾਨੂੰ ਬਲੈਂਡਰ ਨੂੰ ਇੰਸਟਾਲ ਕਰਨ ਲਈ ਲਾਇਸੈਂਸ ਐਗਰੀਮੈਂਟ ਨੂੰ ਸਵੀਕਾਰ ਕਰਨਾ ਪਵੇਗਾ। ਹੁਣ I ਐਗਰੀ ਬਟਨ ਨੂੰ ਵਰਤ ਕੇ ਅੱਗੇ ਚੱਲੋ। ਅਗਲਾ ਕਦਮ ਆਗਿਆ ਦਿੰਦਾ ਹੈ ਕਿ ਤੁਸੀਂ ਕੰਪੋਨੈਂਟ ਦਾ ਚੁਣਾਵ ਕਰਕੇ ਇੰਸਟਾਲ ਕਰੋ। ਮੈਂ ਤੁਹਾਨੂੰ ਸਲਾਹ ਦਿੰਦਾ ਹਾਂ ਕਿ ਬਾਈ ਡਿਫਾਲਟ ਜੋ ਵੀ ਕੰਪੋਨੈਂਟ ਚੁਣੇ ਜਾਣ ਉਹਨਾਂ ਨੂੰ ਇੰਸਟਾਲ ਕਰੋ ਅਤੇ ਨੈਕਸਟ ਬਟਨ ਨੂੰ ਵਰਤ ਕੇ ਅੱਗੇ ਚੱਲੋ। ਇੱਥੇ ਤੁਹਾਡੇ ਕੋਲ ਵਿਕਲਪ ਹੈ ਬਲੈਂਡਰ ਦੀ ਇੰਸਟਾਲ ਸਥਿਤੀ ਦਾ ਚੁਣਾਵ ਕਰਨਾ। ਬਾਈ ਡਿਫਾਲਟ ਪ੍ਰੋਗਰੇਸ ਫਾਈਲਜ਼ ਫੋਲਡਰ ਦਾ ਚੁਣਾਵ ਹੋਵੇਗਾ ਜੋ ਇੱਕ ਵਧੀਆ ਥਾਂ ਹੈ ਬਲੈਂਡਰ ਨੂੰ ਇੰਸਟਾਲ ਕਰਨ ਦੀ। ਤਾਂ ਅੱਗੇ ਵਧੋ ਅਤੇ ਇੰਸਟਾਲ ਬਟਨ ਤੇ ਕਲਿਕ ਕਰੋ। ਹਰੀ ਸਟ੍ਰਿਪਸ ਵਾਲੀ ਪ੍ਰੋਗਰੇਸ ਬਾਰ ਦੱਸੇਗੀ ਕਿ ਕਿੰਨੀ ਇੰਸਟਾਲੇਸ਼ਨ ਹੋ ਚੁੱਕੀ ਹੈ। ਆਮ ਤੌਰ ਤੇ ਇਹ 1 ਮਿੰਟ ਤੋਂ ਵੀ ਘੱਟ ਸਮਾਂ ਲੈਂਦੀ ਹੈ। ਇਹ ਬਲੈਂਡਰ ਸੈਟਅਪ ਨੂੰ ਕੰਪਲੀਟ ਕਰ ਦੇਵੇਗਾ। ਬਲੈਂਡਰ ਤੁਹਾਡੀ ਮਸ਼ੀਨ ਵਿੱਚ ਇੰਸਟਾਲ ਹੋ ਗਿਆ ਹੈ। ਬਲੈਂਡਰ ਨੂੰ ਰਨ ਹੋਣ ਦਿਓ। ਫਿਨਿਸ਼ ਬਟਨ ਤੇ ਕਲਿਕ ਕਰੋ। ਬਲੈਂਡਰ ਆਪਣੇ ਆਪ ਹੀ ਰਨ ਹੋਣਾ ਸ਼ੁਰੂ ਹੋ ਜਾਵੇਗਾ। ਬਸ਼ਰਤੇ ਕਿ ਬਲੈਂਡਰ ਬਾਇਨਰੀ ਅਸਲ ਐਕਸਟ੍ਰੈਕਟਿਡ ਡਾਇਰੈਕਟਰੀ ਵਿੱਚ ਹੋਵੇ। ਬਿਨਾਂ ਕਿਸੇ ਹੋਰ ਡਿਪੈਂਡੈਂਸੀਜ਼ ਤੋਂ ਬਲੈਂਡਰ ਬਾਕਸ ਵਿੱਚੋਂ ਸਿੱਧਾ ਹੀ ਰਨ ਕਰੇਗਾ। ਸਿਸਟਮ ਲਾਇਬ੍ਰੇਰੀ ਜਾਂ ਸਿਸਟਮ ਪ੍ਰੈਫਰੈਂਸਾਂ ਨਹੀਂ ਬਦਲਣਗੇ। ਇਸ ਟਿਊਟੋਰਿਅਲ ਵਿੱਚ ਅਸੀਂ ਸਿੱਖਿਆ ਬਲੈਂਡਰ ਨੂੰ ਆਪਰੇਟਿੰਗ ਸਿਸਟਮ ਤੇ ਇੰਸਟਾਲ ਕਰਨਾ। ਹੁਣ ਬਲੈਂਡਰ ਨੂੰ ਬਲੈਂਡਰ ਦੀ ਵੈਬਸਾਈਟ ਤੋਂ ਡਾਊਨਲੋਡ ਕਰੋ ਅਤੇ ਆਪਣੇ ਸਿਸਟਮ ਵਿੱਚ ਰਨ ਅਤੇ ਇੰਸਟਾਲ ਹੋਣ ਦਿਓ। ਇਹ ਟਿਊਟੋਰਿਅਲ ਪ੍ਰੋਜੇਕਟ ਓਸਕਾਰ ਨੇ ਬਣਾਇਆ ਹੈ ਅਤੇ ਨੈਸ਼ਨਲ ਮਿਸ਼ਨ ਔਨ ਐਜੂਕੇਸ਼ਨ ਆਈਸੀਟੀ ਨੇ ਸਹਿਯੋਗ ਦਿੱਤਾ ਹੈ। ਵਧੇਰੇ ਜਾਣਕਾਰੀ oscariitb.ac.in ਤੇ ਵੀ ਮੌਜੂਦ ਹੈ ਅਤੇ spoken-tutorial.org/nmeict-intro ਤੇ ਵੀ। ਸਪੋਕਨ ਟਿਊਟੋਰਿਅਲ ਟੀਮ ਵਰਕਸ਼ਾਪਾਂ ਵੀ ਕੰਡਕਟ ਕਰਦੀ ਹੈ।
ਤੇ ਆਨਲਾਈਨ ਟੈਸਟ ਪਾਸ ਕਰਨ ਵਾਲਿਆਂ ਨੂੰ ਸਰਟੀਫਿਕੇਟ ਵੀ ਦਿੱਤੇ ਜਾਂਦੇ ਹਨ। ਵਧੇਰੇ ਜਾਣਕਾਰੀ ਲਈ contact@spoken-tutorial.org ਤੇ ਸੰਪਰਕ ਕਰੋ। ਸਾਡੇ ਨਾਲ ਜੁੜੇ ਰਹਿਣ ਲਈ ਧੰਨਵਾਦ। ਹਰਮੀਤ ਸੰਧੂ ਨੂੰ ਇਜਾਜ਼ਤ ਦਿਓ।